ਸਤਿ ਸ਼੍ਰੀ ਅਕਾਲ, ਵੈਲਕਮ ਟੂ ਬਲਿਊਬਰਡ ਰਿਵਿਊ। ਮੈਂ ਹਾਂ ਜਤਿੰਦਰ ਸਿੰਘ। ਅੱਜ ਦੀ ਵੀਡੀਓ ਜਿਹੜੀ ਹੈ B2B ਵਾਸਤੇ ਹੈ, ਜਿਹੜੇ ਬਿਜ਼ਨਸ ਕਰਨਾ ਚਾਹੁੰਦੇ ਆ ਸਾਡੇ ਨਾਲ ਮਿਲ ਕੇ, ਜਿਹੜੇ ਆਲਰੇਡੀ ਟਰੈਵਲ ਏਜੰਸੀ ਚਲਾ ਰਹੇ ਨੇ ਜਾਂ ਫਿਰ ਟਰੈਵਲ ਏਜੰਟਸ ਨੇ ਜਾਂ ਫਿਰ ਉਹ ਲੋਕ ਨੇ ਜਿਨ੍ਹਾਂ ਕੋਲ ਐਪਲੀਕੇਸ਼ਨ ਹੁੰਦੀਆਂ ਨੇ, ਉਹ ਖੁਦ ਰੈਡੀ ਨਹੀਂ ਕਰ ਸਕਦੇ ਉਹ ਕਿਤੋਂ ਹੋਰ ਕਰਵਾ ਰਹੇ ਨੇ, ਅਤੇ ਅਸੀਂ ਉਹਨਾਂ ਨੂੰ ਵੈਲਕਮ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੀ ਐਪਲੀਕੇਸ਼ਨ ਅਸੀਂ ਜਿਹੜੀ ਹੈ ਰੈਡੀ ਕਰ ਸਕਦੇ ਹਾਂ। ਤੁਹਾਡੇ ਕੋਲ ਜਿਹੜੇ ਕਲਾਇੰਟਸ ਨੇ, ਜੇ ਤੁਹਾਡੇ ਆਪਣਾ ਕਲਾਇੰਟ ਹੈ ਤੁਸੀਂ ਰੈਡੀ ਨਹੀਂ ਕਰ ਪਾ ਰਹੇ, ਉਹ ਕਲਾਇੰਟ ਕਿਤੇ ਹੋਰ ਜਾ ਰਿਹਾ, ਹੋਰ ਕਿਤੋਂ ਅਪਲਾਈ ਕਰਵਾ ਰਿਹਾ, ਤਾਂ ਤੁਸੀਂ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਹੈ ਲੈ ਸਕਦੇ ਹੋ। ਉਸ ਤੋਂ ਬਾਅਦ ਬਲਿਊਬਰਡ ਟ੍ਰੀਵੋ ਤੋਂ ਤੁਸੀਂ ਫਾਈਲ ਜਿਹੜੀ ਹੈ ਰੈਡੀ ਕਰਵਾ ਸਕਦੇ ਹੋ, ਤੁਸੀਂ ਸਾਡੀ ਸਰਵਿਸ ਲੈ ਸਕਦੇ ਹੋ। ਕਾਫੀ ਲੋਕਾਂ ਦਾ ਕੁਐਸਚਨ ਆਉਂਦਾ, ਅਤੇ ਇਸ ਟਾਈਮ ਕਾਫੀ ਜਿਹੜੇ ਹੋਰ ਵੀ ਕੰਸਲਟੈਂਟ ਨੇ, ਏਜੰਟਸ ਨੇ, ਟਰੈਵਲ ਏਜੰਟ ਨੇ, ਉਹ ਐਪਲੀਕੇਸ਼ਨ ਜਿਹੜੀ ਹੈ ਸਾਡੇ ਤੋਂ ਰੈਡੀ ਕਰਵਾਉਂਦੇ ਆ। ਉਸ ਇਹਦੇ ਵਿੱਚ ਖਾਸ ਗੱਲ ਕੀ ਹੈ, ਕਾਫੀ ਏਜੰਸੀਜ਼ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਤੁਸੀਂ ਕਲਾਇੰਟ ਉਹਨਾਂ ਨੂੰ ਦੇ ਦਿੰਦੇ ਹੋ ਤਾਂ ਉਹ ਡਾਇਰੈਕਟ ਉਹਨੂੰ ਕਾਲਿੰਗ ਸਟਾਰਟ ਕਰ ਦਿੰਦੇ ਆ, ਅਤੇ ਜਿਹਦੇ ਨਾਲ ਤੁਹਾਡੀ ਜਿਹੜੀ ਟ੍ਰਾਂਸਪੈਰੈਂਸੀ ਆ ਉਹ ਨਹੀਂ ਬਣ ਪਾਉਂਦੀ, ਤੁਹਾਡਾ ਟਰੱਸਟ ਖਰਾਬ ਹੋ ਜਾਂਦਾ, ਅਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਫਾਈਲਿੰਗ ਜਿਹੜੀ ਹੈ ਤੁਸੀਂ ਖੁਦ ਨਹੀਂ ਕਰਕੇ ਕਿਤੋਂ ਹੋਰ ਕਰਵਾ ਕੇ ਦੇ ਰਹੇ ਹੋ। ਬਟ ਸਾਡੇ ਇੱਥੇ ਐਵੇਂ ਨਹੀਂ ਹੈ। ਜੇ ਤੁਸੀਂ ਸਾਡੇ ਨਾਲ ਐਜ਼ ਏ B2B ਰਜਿਸਟਰ ਹੁੰਦੇ ਹੋ, B2B ਰਜਿਸਟਰ ਹੋਣ ਵਾਸਤੇ ਜਿਹੜੀ ਰਿਕੁਆਇਰਮੈਂਟ ਹੈ ਤੁਹਾਡੇ ਕੋਲ, ਏਜੰਸੀ ਦਾ ਜਿਹੜੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ, ਜੋ ਵੀ ਤੁਸੀਂ ਕੰਮ ਕਰ ਰਹੇ ਹੋ ਉਹਦਾ ਬਿਜ਼ਨਸ ਰਜਿਸਟ੍ਰੇਸ਼ਨ ਹੋਵੇ, ਅਤੇ ਨਾਲ ਤੁਸੀਂ ਆਪਣਾ ਇੱਕ ਵਿਜ਼ਿਟਿੰਗ ਕਾਰਡ ਅਤੇ ਇੱਕ ਆਧਾਰ ਕਾਰਡ ਦੀ ਕਾਪੀ, ਇਹ ਤਿੰਨ ਚੀਜ਼ਾਂ ਭੇਜਣੀ ਹੈ, ਉਹਦੇ ਨਾਲ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਦੈਨ ਤੁਸੀਂ ਸਾਡੇ ਨਾਲ ਐਪਲੀਕੇਸ਼ਨ ਸ਼ੇਅਰ ਕਰ ਸਕਦੇ ਹੋ, ਅਤੇ ਸਾਡੇ ਕੋਲ ਇੱਕ ਟੀਮ ਐਵੇਂ ਦੀ ਕੰਮ ਕਰ ਰਹੀ ਹੈ ਜੋ ਕਿ ਸਿਰਫ ਏਜੰਟਸ ਦੇ ਨਾਲ ਐਪਲੀਕੇਸ਼ਨ ਕਰਦੀ ਹੈ, ਅਤੇ ਉਸ ਤੋਂ ਬਾਅਦ ਕਿਸੇ ਵੀ ਕਲਾਇੰਟ ਨੂੰ ਕਾਲ ਨਹੀਂ ਜਾਂਦੀ, ਡਾਇਰੈਕਟ ਅਸੀਂ ਕਾਲ ਨਹੀਂ ਕਰਦੇ। ਜੋ ਵੀ ਡਾਕੂਮੈਂਟ ਦੀ ਰਿਕੁਆਇਰਮੈਂਟ ਹੁੰਦੀ ਹੈ, ਜੋ ਵੀ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈ, ਅਸੀਂ ਉਹ ਸਿਰਫ ਤੋਂ ਸਿਰਫ ਏਜੰਟ ਕੋਲੋਂ ਹੀ ਲੈਂਦੇ ਹਾਂ ਜਿਹਨੇ ਐਪਲੀਕੇਸ਼ਨ ਦਿੱਤੀ ਹੋਈ ਹੈ, ਭਾਵੇਂ ਉਹਦੀਆਂ 5 ਐਪਲੀਕੇਸ਼ਨ ਆ ਰਹੀਆਂ, ਭਾਵੇਂ 10 ਐਪਲੀਕੇਸ਼ਨ ਆ ਰਹੀਆਂ ਨੇ। ਅਸੀਂ ਕਦੀ ਵੀ ਕਾਲ ਜਿਹੜੀ ਹੈ ਡਾਇਰੈਕਟ ਕਲਾਇੰਟ ਨੂੰ ਨਹੀਂ ਕਰਦੇ, ਸਿਰਫ ਜੋ ਵੀ ਡਾਕੂਮੈਂਟ ਮੰਗਵਾਉਣਾ ਅਸੀਂ ਤੁਹਾਨੂੰ ਹੀ ਕਾਲ ਕਰਾਂਗੇ, ਜੋ ਵੀ ਸਾਡੇ ਨਾਲ ਐਜੇ B2B ਰਜਿਸਟਰ ਹੋਇਆ ਹੋਇਆ। ਅਤੇ ਉਸ ਕੇਸ ਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਹੈ ਕਿ ਤੁਸੀਂ ਆਪਣੇ ਨਾਮ 'ਤੇ ਜੋ ਵੀ ਵੀਜ਼ਾਸ ਆਉਂਦੇ ਆ ਉਹ ਵੀ ਤੁਸੀਂ ਆਪਣੇ ਨਾਮ 'ਤੇ ਉਹਨੂੰ ਪ੍ਰਮੋਟ ਕਰ ਸਕਦੇ ਹੋ, ਅਤੇ ਏਜੰਟਸ ਦੇ ਜਿਹੜੇ ਵੀਜ਼ਾਸ ਆਉਂਦੇ ਆ ਜਿਹੜੇ ਆਲਰੇਡੀ ਸਾਡੇ ਨਾਲ ਕੰਮ ਕਰ ਰਹੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕਦੀ ਵੀ ਉਹ ਵੀਜ਼ਾਸ ਜਿਹੜੇ ਆ ਨਾ ਅਸੀਂ ਇੰਸਟਾਗ੍ਰਾਮ, ਫੇਸਬੁੱਕ ਜਾਂ ਯੂਟਿਊਬ 'ਤੇ ਕਦੀ ਵੀ ਸ਼ੋਅ ਨਹੀਂ ਕਰਦੇ। ਕਿਉਂਕਿ ਜਿੰਨੇ ਵੀ ਅਸੀਂ ਐਪਲੀਕੇਸ਼ਨ ਕੀਤੀਆਂ ਨੇ B2B ਦੇ ਵਿੱਚ, ਜਿਨ੍ਹਾਂ ਦੇ ਵੀਜ਼ਾਸ ਆਏ ਨੇ, ਜੇ ਉਹ ਵੀਜ਼ਾ ਕਾਪੀ ਸਾਡੇ ਕੋਲ ਆ ਜਾਂਦੀ ਹੈ, ਲਾਈਕ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕੈਨੇਡਾ ਦੀਆਂ ਆਉਂਦੀਆਂ ਨੇ, ਅਸੀਂ ਕਦੀ ਵੀ ਉਹਨੂੰ ਪ੍ਰਮੋਟ ਨਹੀਂ ਕਰਦੇ, ਉਹ ਏਜੰਟਸ ਦੀਆਂ ਹੀ ਰਹਿੰਦੀਆਂ ਨੇ ਕਿ ਉਹ ਪ੍ਰਮੋਟ ਕਰਨ ਜਾਂ ਨਾ ਕਰਨ ਉਹਨਾਂ ਦੀ ਮਰਜ਼ੀ ਹੈ। ਬਟ ਅਸੀਂ ਬਲਿਊਬਰਡ ਦੇ ਨਾਮ ਤੋਂ ਉਹਨੂੰ ਪ੍ਰਮੋਟ ਨਹੀਂ ਕਰਦੇ, ਉਹ ਕਿਉਂਕਿ ਵੀਜ਼ਾ ਤੁਹਾਡਾ ਹੀ ਮੰਨਿਆ ਜਾਣਾ, ਅਸੀਂ ਸਿਰਫ ਉਹਦੀ ਸਰਵਿਸ ਦੇ ਰਹੇ ਹਾਂ, ਅਤੇ ਉਹ ਸਰਵਿਸ ਦੇ ਅਸੀਂ ਸਰਵਿਸ ਚਾਰਜ ਲੈਂਦੇ ਹਾਂ। ਇਸ ਤਰੀਕੇ ਨਾਲ ਜੇ ਤੁਸੀਂ ਚਾਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜੋ ਕੰਟੈਕਟ ਤੁਹਾਨੂੰ ਦਿੱਤਾ ਜਾ ਰਿਹਾ ਇਸ ਕੰਟੈਕਟ 'ਤੇ ਤੁਸੀਂ ਕਾਲ ਕਰਕੇ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਕਿਉਂਕਿ ਜੇ ਤੁਸੀਂ ਰਜਿਸਟ੍ਰੇਸ਼ਨ ਕਰਾਉਂਦੇ ਉਸ ਤੋਂ ਬਾਅਦ ਐਪਲੀਕੇਸ਼ਨ ਦਿੰਦੇ ਹੋ ਤਾਂ ਬੜੀ ਟ੍ਰਾਂਸਪੈਰੈਂਸੀ ਰੱਖੀ ਜਾਂਦੀ ਹੈ, ਸਾਰਾ ਡਾਟਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਂਦਾ, ਈਵਨ ਉਹਦੇ ਲੌਗਇਨ ID, ਪਾਸਵਰਡ ਸਭ ਕੁਝ ਸ਼ੇਅਰ ਕਰ ਦਿੰਦੇ ਹਾਂ ਅਸੀਂ। ਉਸ ਤੋਂ ਬਾਅਦ ਡਾਕੂਮੈਂਟ ਕਿਹੜੇ ਜਿਹੜੇ ਲੱਗੇ ਨੇ ਉਹ ਵੀ ਸਾਰੇ ਸ਼ੇਅਰ ਕਰ ਦੇ ਕਿ ਤੁਹਾਨੂੰ ਇਹ ਪ੍ਰੋਬਲਮ ਨਾ ਆਏ। ਕਿਉਂਕਿ ਮੈਕਸੀਮਮ ਨੂੰ ਪ੍ਰੋਬਲਮ ਇਹ ਹੁੰਦੀ ਕਿ ਜੇ ਕਿਤੋਂ ਫਾਈਲਿੰਗ ਕਰਵਾ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਕੋਲ ਡਾਕੂਮੈਂਟ ਨਹੀਂ ਹੁੰਦੇ, ਕਲਾਇੰਟ ਜਦੋਂ ਡਾਕੂਮੈਂਟ ਮੰਗਦਾ ਫਿਰ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਉਹ ਕਲਾਇੰਟ ਜਿਹੜਾ ਡਾਕੂਮੈਂਟ ਜਿਹੜਾ ਨਹੀਂ ਪ੍ਰੋਵਾਈਡ ਕਰਦਾ। ਜਦੋਂ ਕਲਾਇੰਟ ਨੂੰ ਡਾਕੂਮੈਂਟ ਨਹੀਂ ਮਿਲਦੇ ਉਦੋਂ ਫਿਰ ਲੜਾਈ ਹੁੰਦੀ ਹੈ, ਉਹ ਕਹਿੰਦੇ ਕਿ ਸਾਨੂੰ ਡਾਕੂਮੈਂਟ ਦਿਓ, ਪਿੱਛੋਂ ਡਾਕੂਮੈਂਟ ਮਿਲ ਨਹੀਂ ਰਹੇ। ਬਟ ਜੇ ਤੁਸੀਂ ਸਾਡੇ ਨਾਲ ਸਾਡੀ ਸਰਵਿਸ ਲੈਂਦੇ ਹੋ, ਸਾਡੇ ਨਾਲ ਜੁੜਦੇ ਹੋ, ਅਸੀਂ ਸਾਰੇ ਡਾਕੂਮੈਂਟ, ਐਪਲੀਕੇਸ਼ਨ ਫੋਰਮ, ਲੌਗਇਨ ID, ਪਾਸਵਰਡ ਸਾਰੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਵੀਜ਼ਾ ਰਿਜ਼ਲਟ ਆਉਣ ਤੋਂ ਬਾਅਦ। ਵੀਜ਼ਾ ਰਿਜ਼ਲਟ ਆਉਣ ਤੋਂ ਪਹਿਲਾਂ ਕਿਉਂ ਨਹੀਂ ਸ਼ੇਅਰ ਕਰਦੇ? ਉਹਦਾ ਰੀਜ਼ਨ ਇਹ ਹੁੰਦਾ ਕਿ ਜੇ ਤੁਹਾਡਾ ਕੋਈ ਵੀ ਲੌਗਇਨ ID ਪਾਸਵਰਡ ਤੁਸੀਂ ਰੋਂਗ ਭਰ ਦਿੱਤਾ ਜਾਂ ਫਿਰ ਉਹਦੇ ਵਿੱਚ ਤੁਸੀਂ ਸਹੀ ਤਰੀਕੇ ਨਾਲ ਅਟੈਂਪਟ ਨਹੀਂ ਕੀਤਾ, ਅਤੇ ਉਹ ਜੇ ਬਲੌਕ ਹੋ ਜਾਂਦੀ ID, ਤਾਂ ਰਿਜ਼ਲਟ ਉੱਥੋਂ ਕੱਢਣਾ ਮੁਸ਼ਕਿਲ ਹੋ ਜਾਂਦਾ। ਇਸ ਕਰਕੇ ਲੌਗਇਨ ID ਪਾਸਵਰਡ ਜਿਹੜੇ ਪੋਰਟਲ ਦੇ ਆ ਉਹ ਅਸੀਂ ਸ਼ੇਅਰ ਨਹੀਂ ਕਰਦੇ। ਬਟ ਜਿਹੜੇ ਡਾਕੂਮੈਂਟ ਲੱਗੇ ਆ, ਟਰੈਵਲ ਪਲਾਨ ਲੱਗਿਆ, ਉਹ ਤੁਸੀਂ ਵੀਜ਼ਾ ਅਪਲਾਈ ਹੋਣ ਤੋਂ ਪਹਿਲਾਂ ਵੀ ਸਾਡੇ ਕੋਲੋਂ ਲੈ ਸਕਦੇ ਹੋ, ਅਤੇ ਇਸ ਤਰੀਕੇ ਨਾਲ ਤੁਸੀਂ ਸਾਡੇ ਕੋਲੋਂ ਟ੍ਰਾਂਸਪੈਰੈਂਟ ਸਰਵਿਸ ਲੈ ਸਕਦੇ ਹੋ। ਤੁਹਾਨੂੰ ਸਰਵਿਸ ਵਧੀਆ ਮਿਲੇਗੀ, ਇੱਕ ਪ੍ਰੋਪਰ ਟੀਮ ਹੈ ਸਾਡੇ ਕੋਲ B2B ਲਈ ਜੋ ਕੰਮ ਕਰਦੀ ਹੈ, ਡੀਲ ਕਰਦੀ ਹੈ, ਉਹ ਕਦੀ ਵੀ ਕਲਾਇੰਟ ਨੂੰ ਡਾਇਰੈਕਟ ਕਾਲ ਨਹੀਂ ਕਰਦੀ। ਇਸ ਤਰੀਕੇ ਨਾਲ ਤੁਸੀਂ ਸਾਡੀ ਸਰਵਿਸ ਲੈ ਸਕਦੇ ਹੋ, ਅਤੇ ਤੁਸੀਂ ਆਪਣੀ ਏਜੰਸੀ ਦੇ ਵਿੱਚ ਖੁਦ ਐਪਲੀਕੇਸ਼ਨ ਅਸੈਪਟ ਕਰਕੇ ਅਤੇ ਸਾਡੇ ਕੋਲੋਂ ਜਿਹੜੀ ਐਪਲੀਕੇਸ਼ਨ ਰੈਡੀ ਹੈ ਉਹ ਕਰਵਾ ਸਕਦੇ ਹੋ। ਉਮੀਦ ਕਰਦੇ ਹਾਂ ਜੇ ਤੁਹਾਨੂੰ ਕੋਈ ਸਰਵਿਸ ਚਾਹੀਦੀ ਹੋਵੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਣਾ ਰਜਿਸਟ੍ਰੇਸ਼ਨ ਕਰਾਓ ਅਤੇ ਸਰਵਿਸ ਲਓ। ਅਤੇ ਫਿਰ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।